वाहिगुरु जी का खालसा वाहिगुरु जी की फतेह। देश प्रदेश टीवी ते रेड एफएम कनाडा नाल जुड़े सारे अजीज साथियों का मैं राजदीप कौर अज के खास बुलेटिन दे विच निगाह स्वागत करदे आं। सब तो पहला जान लैंदे आं मोहाली दीआं नगर निगम दीआं चोणां दे नतीजे बारे। दस कि कांग्रेस पार्टी ने पंजाब दीआं चोणां वांग मोहाली विच वी बाकी सब पार्टियां नूं पछाड़ दिता है। कांग्रेस ने 37 वार्डां ते हुंजा फेर जित हासिल की है, जबकि आम आदमी पार्टी की हिमायत वाले आजाद ग्रुप ने 9 सीटां जीतियां ने। अकाली दल ते भाजपा की गल करिए उन्होंने नतीजे दे विच शर्मनाक हार का सामना करना पिया है। दस कि अकाली दल के 23 ते भाजपा के 34 उम्मीदवार तो अजिहे ने जिन्होंने 100 वोटों तो भी घट वोटां पईआं ने। इस दे नाल ही 837 वोटां द्वारा नोटा बटन दबा के अपने मत का भुगतान किया गया है। संयुक्त किसान मोर्चे द्वारा 18 फरवरी को रे रोको के दिए गए प्रोग्राम को पंजाब हरियाणा राजस्थान समेत देश के होरना राज्यों तो भी भरवा हुंगारा मिले अते प्रोग्राम पूरी तरह सफल दिखाई दे रहा है। दस दिए कि देश भर में किसानों द्वारा दोपहर 12 बजे तो लैके शाम 4 बजे तक 4 घंटे रेलों का चक्का जाम किया गया। इस दौरान किसानों द्वारा शांतमई ढंग विरोध प्रदर्शन भी किए गए अते पंजाब हरियाणा उत्तर प्रदेश में भरवा हुंगारा मिले। इस दे नाल ही दस दिए कि बिहार पच्छमी बंगाल झारखंड मध्य प्रदेश राजस्थान कर्नाटक सूबे में भी रेल पटड़ियों से किसान डटे हुए दिखाई देते। बहुत ही अहम गल है कि किसान अंदोलन मुड़ तो लीह ते लियाउण लई किसान आगुआं द्वारा रेल रोको का प्रोग्राम दिता गया सी ते सब किसान संघर्षकारियों द्वारा किसान आगुआं की गल मानते हुए शांतमई तरीके नाल इस प्रोग्राम नूं नेपरे चाढ़िया गया। पंजाब की गल करिए 15 जिलों के 21 थावां ते अते हरियाणे विच तकरीबन 80 थावां ते किसानां वल्लों रेल गड्डियां की आवाजाई रोकी गई। राजस्थान के 6 जिलों में प्रदर्शन का सब तो ज़्यादा असर देखने को मिलिया। इस तरह जयपुर के गांधी नगर स्टेशन से भी किसान प्रदर्शनकारियों द्वारा चक्का जाम किया गया। सिर्फ पंजाब हरियाणे अते इस दे नाल लगते राज्यों में ही नहीं सगों देश के कई होरना हिस्सों में भी रेल रोको के सदे का काफ़ी प्रभाव देखने को मिलिया। दस दिए कि बिहार दिल्ली कर्नाटक जम्मू कश्मीर उड़ीसा महाराष्ट्र मध्य प्रदेश झारखंड अते पछमी बंगाल विच वी किसानी अंदोलन दा असर वेखण नूं मिलिया है अते इसे तरह देश भर विचों रेलां दा चक्का जाम करन दे सद्दे नूं मिलिया समर्थन किसान आगुआं ते संघर्षकारियां लई राहत दा मुकाम बन गया है। संयुक्त किसान मोर्चे द्वारा देश व्यापी रेलां रोकण दे सद्दे नूं मिले भरवें हुंगारे ते किसानां दा धन्नवाद वी कीता गया। किसान आगुआं दा कहना है कि रेल रोको सद्दे नूं मिली सफलता ने इह सिद्ध कर दित्ता है कि देश दा किसान किसान मंच दे नाल है अते केंद्र सरकार वल्लों लियांदे गए खेती कानूनां दे खिलाफ है। दस दईए कि हुण संयुक्त किसान मोर्चे द्वारा किसान अगे कोई होर प्रोग्राम देने बारे रणनीति उलीकी जा रही है। किसान आगुआं का कहना है कि रे रोको दे सदे की सफलता ने केंद्र सरकार दी जड़ां हिला के रख दित्तियां ने अते हुण केंद्र सरकार की नींद उड जाएगी। किसान मोर्चे द्वारा किसानी अंदोलन नूं तेज करदिआं महापंचायतां दा दौर भी लगातार जारी है। बीते दिन किसानां द्वारा हिसार विच महापंचायत की गई जिथे किसान आगू राकेश टिकैत ने एक बार फिर तो भारत सरकार नूं इह चेतावनी दे दित्ती है कि सरकार इह ना समझे कि किसानी अंदोलन 2 महीनों विच खत्म हो जाएगा। उन्हां आख्या कि किसान अपनी फसलां की वाढ़ी करन वास्ते वापस चले जाणगे, इस दा सोचना सरकार नूं अपने मन विचों कढ देना चाहीदा है। उन्हां दा कहणा है कि किसानी अंदोलन की जित लई किसान अपनी खड़ियां फसलां दा बलिदान देण लई वी तैयार रहण। दूजे पासे केंद्रीय खेतीबाड़ी मंत्री नरेंद्र सिंह तोमर ने भी एक बार फिर तो अपना बयान दोहरांदिआं कहा है कि केंद्र सरकार 3 खेतीबाड़ी कानूनों खिलाफ प्रदर्शन करके किसानों नाल गलबात करने लई तैयार है। जहाँ तक किसान आंदोलन का सवाल है, मैं लगातार किसान यूनियन के साथ चर्चा में रहा हूँ। भारत सरकार आज भी इस मत की है कि वो कृषि कानूनों पर क्लॉज बाई क्लॉज चर्चा करें। अगर कोई भी क्लॉज किसान के प्रतिकूल है तो सरकार चर्चा करने के लिए तैयार है। हालात अभी भी ये है कि सरकार कह रही है 2 महीने में किसान अपने आप उठ जाएगा, फसल की कटाई होगी, किसान गांव चला जाएगा। आपको हाथ उठा के करना पड़ेगा कि एक फसल की कुर्बानी की जरूरत पड़ी तो खड़ी फसलों में आग लगानी पड़ेगी। हाथ उठाओ। किसानी अंदोलन के नाल ही जुड़ी हुई एक होर अहम खबर थोड़े नाल सांझी करदे आं।
ਭਾਰਤੀ ਟੈਲੀਕਾਮ ਅਥਾਰਟੀ ਦੁਆਰਾ ਜਾਰੀ ਕੀਤੀ ਗਈ ਰਿਪੋਰਟ ਅਨੁਸਾਰ ਪੰਜਾਬ ਤੇ ਹਰਿਆਣੇ ਦੇ ਵਿੱਚ 2020 ਦੇ ਦਸੰਬਰ ਤੋਂ ਜੀਓ ਦੇ ਗ੍ਰਾਹਕਾਂ ਵਿੱਚ ਭਾਰੀ ਕਮੀ ਦੇਖਣ ਨੂੰ ਮਿਲੀ ਹੈ। ਦੱਸੀਏ ਕਿਸਾਨ ਅੰਦੋਲਨ ਦੇ ਚੱਲਦਿਆਂ ਕਿਸਾਨਾਂ ਦੁਆਰਾ ਜੀਓ ਕੰਪਨੀ ਦਾ ਬਾਈਕਾਟ ਕੀਤੇ ਜਾਣ ਦੀ ਮੁਹਿੰਮ ਜਿਹੜੀ ਉਹ ਸ਼ੁਰੂ ਕੀਤੀ ਗਈ ਸੀ ਅਤੇ ਮੰਨਿਆ ਜਾ ਰਿਹਾ ਕਿ ਕਿਸਾਨ ਸੰਘਰਸ਼ ਦੇ ਅਸਰ ਕਾਰਨ ਹੀ ਦਸੰਬਰ 2020 ਦੌਰਾਨ ਪੰਜਾਬ ਅਤੇ ਹਰਿਆਣਾ ਵਿੱਚ ਜੀਓ ਦੇ ਗਾਹਕਾਂ ਵਿੱਚ ਭਾਰੀ ਜਿਹੜਾ ਗਾ ਘਾਟਾ ਹੋਇਆ ਹੈ। ਵਿਸ਼ਵ ਭਰ ਦੇ ਲਈ ਵੱਡੀ ਆਫਤ ਬਣ ਕੇ ਕੋਰੋਨਾ ਮਹਾਂਮਾਰੀ ਦੀ ਵੈਕਸੀਨੇਸ਼ਨ ਹੁਣ ਵਿਸ਼ਵ ਭਰ ਦੇ ਦੇਸ਼ਾਂ ਵਿੱਚ ਸ਼ੁਰੂ ਹੋ ਚੁੱਕੀ ਹੈ। ਭਾਰਤ ਦੇਸ਼ ਦੇ ਅੰਦਰ ਵੀ ਟੀਕਾਕਰਨ ਦੀ ਮੁਹਿੰਮ ਜਿਹੜੀ ਉਹ ਚਲਾਈ ਜਾ ਰਹੀ ਹੈ। ਇਸ ਦੇ ਨਾਲ ਹੀ ਭਾਰਤ ਦੇ ਵਿੱਚ ਇੱਕ ਨਵੀਂ ਖਤਰੇ ਦੀ ਘੰਟੀ ਵੀ ਵੱਜ ਰਹੀ ਹੈ। ਦੱਸੀਏ ਕਿ ਯੂਕੇ ਵਿੱਚ ਜੋ ਕੋਰੋਨਾ ਵਾਇਰਸ ਦਾ ਨਵਾਂ ਸਟ੍ਰੇਨ ਪਾਇਆ ਜਾ ਰਿਹਾ ਸੀ ਉਸਦੀ ਹੁਣ ਭਾਰਤ ਵਿੱਚ ਵੀ ਉਸਦਾ ਆਗਮਨ ਹੋ ਚੁੱਕਿਆ ਹੈ ਅਤੇ ਇਸਦੀ ਪੁਸ਼ਟੀ ਵੀ ਹੋ ਚੁੱਕੀ ਹੈ। ਇਸ ਦੇ ਨਾਲ ਹੀ ਮੁੰਬਈ ਅਤੇ ਮਹਾਰਾਸ਼ਟਰ ਦੇ ਵਿੱਚ ਕੋਰੋਨਾ ਵਾਇਰਸ ਦੇ ਮਾਮਲਿਆਂ ਵਿੱਚ ਵੱਡਾ ਇਜ਼ਾਫਾ ਦੇਖਣ ਨੂੰ ਮਿਲਿਆ ਹੈ ਜੋ ਕਿ ਪਿਛਲੇ 2 ਮਹੀਨਿਆਂ ਤੋਂ ਵੱਧ ਹੈ। ਦੱਸੀਏ ਕਿ ਮਹਾਰਾਸ਼ਟਰ ਦੀ ਗੱਲ ਕਰੀਏ ਤਾਂ 24 ਘੰਟਿਆਂ ਦੇ ਵਿੱਚ 5,427 ਨਵੇਂ ਕੋਰੋਨਾ ਕੇਸ ਮਾਮਲੇ ਜਿਹੜੇ ਉਹ ਸਾਹਮਣੇ ਆਏ ਨੇ। ਇਸ 'ਤੇ ਵੀ ਸਵਾਲ ਉਠਾਏ ਜਾ ਰਹੇ ਨੇ ਕਿ ਇਹ ਮਹਾਰਾਸ਼ਟਰ ਦੇ ਵਿੱਚ ਕੋਰੋਨਾ ਵਾਇਰਸ ਦੀ ਤੀਜੀ ਲਹਿਰ ਹੈ। ਦੱਸੀਏ ਕਿ ਮੁੰਬਈ ਵਿੱਚ ਬੀਤੇ 24 ਘੰਟਿਆਂ ਦੇ ਵਿੱਚ 750 ਦੇ ਕਰੀਬ ਨਵੇਂ ਮਾਮਲੇ ਸਾਹਮਣੇ ਆਏ ਨੇ ਅਤੇ ਹੁਣ ਤੱਕ ਮਿਲੀ ਜਾਣਕਾਰੀ ਅਨੁਸਾਰ 4 ਮਰੀਜ਼ਾਂ ਦੀ ਮੌਤ ਵੀ ਹੋ ਚੁੱਕੀ ਹੈ। ਕਿਹਾ ਜਾ ਰਿਹਾ ਕਿ ਦੱਖਣੀ ਅਫਰੀਕਾ ਅਤੇ ਬ੍ਰਾਜ਼ੀਲ ਤੋਂ ਆਉਣ ਵਾਲੀਆਂ ਹਵਾਈ ਉਡਾਨਾਂ ਕਾਰਨ ਹੀ ਜਿਹੜਾ ਕੋਰੋਨਾ ਵੇਰੀਐਂਟ ਆ ਉਹ ਭਾਰਤ ਪਹੁੰਚਿਆ ਹੈ, ਜਿਸ ਦੇ ਸੰਬੰਧ ਵਿੱਚ ਭਾਰਤ ਸਰਕਾਰ ਦੁਆਰਾ ਵਿਦੇਸ਼ੀ ਉਡਾਨਾਂ ਅਤੇ ਵਿਦੇਸ਼ੀ ਜਿਹੜੇ ਯਾਤਰੂ ਨੇ ਉਹਨਾਂ ਦੇ ਸੰਬੰਧ ਵਿੱਚ ਨਵੇਂ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ ਨੇ। ਕਿਹਾ ਜਾ ਰਿਹਾ ਹੈ ਕਿ ਦੱਖਣੀ ਅਫਰੀਕਾ ਅਤੇ ਬ੍ਰਾਜ਼ੀਲ ਤੋਂ ਆਉਣ ਵਾਲੀਆਂ ਹਵਾਈ ਉਡਾਨਾਂ ਕਾਰਨ ਇਹ ਕੋਰੋਨਾ ਵੇਰੀਐਂਟ ਭਾਰਤ ਪਹੁੰਚਿਆ ਹੈ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਦੁਆਰਾ ਵਿਦੇਸ਼ਾਂ ਤੋਂ ਭਾਰਤ ਆਉਣ ਵਾਲੇ ਯਾਤਰੀਆਂ ਲਈ ਨਵੇਂ ਦਿਸ਼ਾ ਨਿਰਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ। ਇਹਨਾਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੰਤਰਰਾਸ਼ਟਰੀ ਮੁਸਾਫਿਰ ਸੈਲਫ ਡੈਕਲੇਰੇਸ਼ਨ ਫਾਰਮ ਜਮ੍ਹਾਂ ਕਰਾਉਣਗੇ ਅਤੇ 72 ਘੰਟੇ ਪਹਿਲਾਂ ਦੀ ਆਪਣੀ ਨੈਗੇਟਿਵ ਕੋਵਿਡ ਦੀ ਰਿਪੋਰਟ ਵੀ ਜਮ੍ਹਾਂ ਕਰਵਾਉਣੀ ਪਵੇਗੀ। ਇਸ ਦੇ ਨਾਲ ਹੀ ਬ੍ਰਿਟੇਨ, ਦੱਖਣੀ ਅਫਰੀਕਾ ਅਤੇ ਬ੍ਰਾਜ਼ੀਲ ਦੇ ਮੁਸਾਫਰਾਂ ਨੂੰ ਅਲੱਗ ਰੱਖਿਆ ਜਾਵੇਗਾ ਅਤੇ ਉਹਨਾਂ ਦੇ ਕੋਵਿਡ ਟੈਸਟ ਵੀ ਕੀਤੇ ਜਾਣਗੇ। ਦੱਸਣ ਜੋ ਹੈ ਕਿ ਵਿਦੇਸ਼ਾਂ ਤੋਂ ਆਉਣ ਵਾਲੇ ਮੁਸਾਫਰਾਂ ਵਿੱਚ ਬੀਤੇ ਕਈ ਦਿਨਾਂ ਤੋਂ ਕੋਰੋਨਾ ਵਾਇਰਸ ਦੇ ਮਿਊਟੇਨ ਸਾਹਮਣੇ ਆ ਰਹੇ ਨੇ ਅਤੇ ਭਾਰਤ ਵਿੱਚ ਕੋਰੋਨਾ ਨੂੰ ਲੱਗੇ ਕੁਝ ਥੰਮ ਤੋਂ ਬਾਅਦ ਇਸ ਨਵੇਂ ਮਿਊਟੇਨ ਕਾਰਨ ਖਤਰਾ ਨਾ ਵਧੇ, ਇਸ ਲਈ ਸਰਕਾਰ ਦੁਆਰਾ ਵਿਦੇਸ਼ੀ ਯਾਤਰੀਆਂ ਲਈ ਇਹ ਨਵੇਂ ਨਿਯਮ ਲਾਗੂ ਕੀਤੇ ਗਏ ਨੇ। ਦੱਸਣ ਜੋ ਹੈ ਕਿ ਵਿਦੇਸ਼ਾਂ ਤੋਂ ਆਉਣ ਵਾਲੇ ਮੁਸਾਫਰਾਂ ਵਿੱਚ ਬੀਤੇ ਕਈ ਦਿਨਾਂ ਤੋਂ ਕੋਰੋਨਾ ਵਾਇਰਸ ਦੇ ਮਿਊਟੇਨ ਸਾਹਮਣੇ ਆ ਰਹੇ ਨੇ ਅਤੇ ਭਾਰਤ ਵਿੱਚ ਕੋਰੋਨਾ ਵਾਇਰਸ ਨੂੰ ਲੱਗੇ ਕੁਝ ਥੰਮ ਤੋਂ ਬਾਅਦ ਇਸ ਨਵੇਂ ਮਿਊਟੇਨ ਕਾਰਨ ਖਤਰਾ ਨਾ ਵਧੇ, ਇਸ ਲਈ ਸਰਕਾਰ ਦੁਆਰਾ ਵਿਦੇਸ਼ੀ ਯਾਤਰੀਆਂ ਲਈ ਇਹ ਨਵੇਂ ਨਿਯਮ ਲਾਗੂ ਕੀਤੇ ਗਏ ਨੇ। ਦੱਸਦੇ ਕਿ ਮਹਾਰਾਸ਼ਟਰ ਦੇ ਅਮਰਾਵਤੀ ਵਿੱਚ ਯੂਕੇ ਤੋਂ ਕੋਰੋਨਾ ਵਾਇਰਸ ਦਾ ਵੇਰੀਐਂਟ ਪਹੁੰਚ ਚੁੱਕਾ ਹੈ ਅਤੇ ਇਸ ਦੀ ਪੁਸ਼ਟੀ ਵੀ ਹੁਣ ਹੋ ਚੁੱਕੀ ਹੈ। ਇਹ ਜਾਣਨਾ ਅਹਿਮ ਹੈ ਕਿ ਕਿਸੇ ਵਾਇਰਸ ਵਿੱਚ ਮਿਊਟੇਸ਼ਨ ਦਾ ਹੋਣਾ ਕੋਈ ਨਵੀਂ ਗੱਲ ਨਹੀਂ ਹੈ ਅਤੇ ਕੋਰੋਨਾ ਵਾਇਰਸ ਦੀ ਮਿਊਟੇਸ਼ਨ ਤੋਂ ਹੀ ਕੋਵਿਡ ਦੇ ਨਵੇਂ ਸਟ੍ਰੇਨ ਸਾਹਮਣੇ ਆ ਰਹੇ ਨੇ। ਮਾਹਿਰਾਂ ਦੀ ਗੱਲ ਮੰਨੀਏ ਤਾਂ ਕਿਸੇ ਵਾਇਰਸ ਨਾਲ ਉਸਦਾ ਸਟ੍ਰੇਨ ਜ਼ਿਆਦਾ ਖਤਰਨਾਕ ਅਤੇ ਤੇਜ਼ੀ ਨਾਲ ਫੈਲਣ ਵਾਲਾ ਹੁੰਦਾ ਹੈ। ਭਾਰਤ ਅੰਦਰ ਯੂਕੇ ਤੋਂ ਕੋਰੋਨਾ ਵਾਇਰਸ ਦੇ ਨਵੇਂ ਸਟ੍ਰੇਨ ਦੇ ਆਗਮਨ ਨਾਲ ਭਾਰਤ ਸਰਕਾਰ ਦੀਆਂ ਚਿੰਤਾਵਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਕੋਰੋਨਾ ਵਾਇਰਸ ਇਸ ਨਵੀਂ ਮੁਸ਼ਕਲ ਨੂੰ ਹੱਲ ਕਰਨ ਲਈ ਕਿਹੜੇ ਨਵੇਂ ਫੈਸਲੇ ਲੈਂਦੀ ਹੈ। ਹੁਣ ਰੁਕ ਕਰਦੇ ਹਾਂ ਜੀ ਸਭ ਤੋਂ ਵੱਡੀ ਅੰਤਰਰਾਸ਼ਟਰੀ ਸੁਰੱਖਿਆ ਦੇ ਵੱਲ। ਨਾਸਾ ਦੁਆਰਾ ਮੰਗਲ ਗ੍ਰਹਿ ਉੱਪਰ ਜੀਵਨ ਦੀ ਭਾਲ ਕਰਨ ਲਈ ਭੇਜਿਆ ਗਿਆ ਰੋਵਰ ਵੀਰਵਾਰ ਨੂੰ ਮੰਗਲ ਗ੍ਰਹਿ ਦੀ ਸਤ੍ਹਾ ਉੱਪਰ ਉਤਰ ਚੁੱਕਿਆ ਹੈ ਅਤੇ ਵਿਗਿਆਨੀਆਂ ਦੁਆਰਾ ਇਸ ਖੁਸ਼ਖਬਰੀ ਨੂੰ ਸਾਰੀ ਦੁਨੀਆ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਦੱਸਦੇ ਕਿ ਪਰਜ਼ੈਵਰਨ ਸਰੋਵਰ ਨਾਮਕ ਸਰੋਵਰ ਨੇ ਧਰਤੀ ਤੋਂ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਕਰੀਬ 7 ਮਹੀਨੇ ਦਾ ਸਫ਼ਰ ਤੈਅ ਕੀਤਾ ਹੈ ਅਤੇ ਹੁਣ ਇਹ ਰੋਵਰ ਮੰਗਲ ਗ੍ਰਹਿ ਦੇ ਉੱਪਰ 2 ਸਾਲ ਤੱਕ ਰਹੇਗਾ। ਵਿਗਿਆਨੀ ਇਸ ਜੀਵਨ ਦੀ ਭਾਲ ਕਰਨਾ ਚਾਹੁੰਦੇ ਨੇ ਮੰਗਲ ਗ੍ਰਹਿ ਦੇ ਉੱਪਰ ਅਤੇ ਭਾਲ ਕਿਸ ਤਰ੍ਹਾਂ ਕੀਤੀ ਜਾਵੇਗੀ, ਜਾਣੋ ਇਸ ਬਾਰੇ ਖਾਸ ਰਿਪੋਰਟ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਰੋਵਰ ਮੰਗਲ ਗ੍ਰਹਿ ਦੇ ਉੱਪਰ ਘੱਟੋ ਘੱਟ 2 ਸਾਲ ਬਤੀਤ ਕਰੇਗਾ ਅਤੇ ਇਸ ਦੇ ਦੌਰਾਨ ਮੰਗਲ ਗ੍ਰਹਿ ਦੇ ਉੱਪਰ ਪੱਥਰਾਂ ਦੀ ਖੁਦਾਈ ਕਰਕੇ ਅਤੀਤ ਵਿੱਚ ਉੱਥੇ ਵਸਦੀ ਰਹੀ ਕਿਸੇ ਜ਼ਿੰਦਗੀ ਦੇ ਸਬੂਤਾਂ ਦੀ ਭਾਲ ਕਰੇਗਾ। ਮੰਨਿਆ ਜਾਂਦਾ ਹੈ ਕਿ ਇੱਥੇ ਖਰਬਾਂ ਸਾਲ ਪਹਿਲਾਂ ਇੱਕ ਵਿਸ਼ਾਲ ਝੀਲ ਹੁੰਦੀ ਸੀ ਅਤੇ ਜਿੱਥੇ ਪਾਣੀ ਹੋਵੇ ਉੱਥੇ ਜ਼ਿੰਦਗੀ ਹੋਣ ਦੀ ਸੰਭਾਵਨਾ ਵੀ ਪ੍ਰਗਟਾਈ ਜਾਂਦੀ ਹੈ। ਦੱਸੀਏ ਕਿ ਰੋਵਰ ਮੰਗਲ ਗ੍ਰਹਿ ਉੱਪਰ ਕਿਸੇ ਸੰਭਾਵਿਤ ਸੂਖਮ ਜ਼ਿੰਦਗੀ ਦੀ ਭਾਲ ਕਰਨ ਲਈ ਡਿਜ਼ਾਈਨ ਕੀਤਾ ਗਿਆ ਹੈ ਅਤੇ ਰੋਵਰ ਗ੍ਰਹਿ ਦੇ ਉੱਪਰੋਂ ਪੱਥਰ, ਮਿੱਟੀ ਦੇ ਨਮੂਨੇ ਆਦਿ ਇਕੱਠੇ ਕਰਕੇ ਟਿਊਬਾਂ ਵਿੱਚ ਭਰੇਗਾ ਜਿਸ ਨੂੰ ਫਿਰ ਧਰਤੀ ਉੱਪਰ ਮੰਗਵਾਇਆ ਜਾਵੇਗਾ। ਇਸ ਦੇ ਨਾਲ ਇੱਕ ਹੋਰ ਦਿਲਚਸਪ ਗੱਲ ਕਰੀਏ ਤਾਂ ਇਹ ਰੋਵਰ ਇਤਿਹਾਸ ਵਿੱਚ ਪਹਿਲੀ ਵਾਰ ਮੰਗਲ ਗ੍ਰਹਿ ਦੇ ਉੱਪਰ ਇੱਕ ਹੈਲੀਕਾਪਟਰ ਵੀ ਉਡਾਵੇਗਾ ਤਾਂ ਜੋ ਦੇਖਿਆ ਜਾ ਸਕੇ ਕਿ ਉੱਥੇ ਅਜਿਹੀਆਂ ਉਡਾਨਾਂ ਸੰਭਵ ਨੇ ਜਾਂ ਨਹੀਂ। ਇਹ ਵੀ ਜਾਣਨਾ ਅਹਿਮ ਹੈ ਕਿ ਨਾਸਾ ਦੇ ਇਸ ਮਹੱਤਵਕਾਰੀ ਮਿਸ਼ਨ ਦੇ ਵਿੱਚ ਕੰਮ ਕਰਨ ਵਾਲੇ ਵਿਗਿਆਨੀਆਂ ਦੀ ਅਗਵਾਈ ਇੱਕ ਭਾਰਤੀ ਅਮਰੀਕੀ ਔਰਤ ਡਾਕਟਰ ਸਵਾਤੀ ਮੋਹਨ ਨੇ ਕੀਤੀ ਹੈ ਅਤੇ ਨਾਸਾ ਦੇ ਵਿਗਿਆਨੀਆਂ ਲਈ ਇਸ ਖੁਸ਼ਖਬਰੀ ਨੂੰ ਜ਼ਾਹਿਰ ਕਰਦਿਆਂ ਡਾਕਟਰ ਸਵਾਤੀ ਮੋਹਨ ਨੇ ਲਿਖਿਆ ਹੈ, ਟੱਚ ਡਾਊਨ ਕਨਫਰਮਡ, ਪਰਜ਼ੈਵਰਨ ਸੁਰੱਖਿਅਤ ਮੰਗਲ ਦੀ ਸਤਹ ਤੇ ਪਹੁੰਚ ਗਿਆ ਹੈ। The descent stage has flown away to a safe distance. Perseverance is continuing to transmit direct
through Mars Atomic Orbiter to Earth. आज लिए इन्ना ही, कल फिर तो हाजिर होवांगे खास बुलेटिन दे नाल। तद तक लई सानू दिओ इजाजत। वाहिगुरू जी का खालसा, वाहिगुरू जी की फतेह।